अकाली दल दे विच साबका मंत्री रहे सेवा सिंह सेखवा जो कि आम आदमी पार्टी दे विच शामिल होए सी हुण उन्हां दी उन्हां दा देहांत हो चुकी है, उन्हां दी मौत हो चुकी है, लंबे समय तो बीमार चल रहे से इस करके उन्हां दा हुण देहांत हो चुका है। उन्हां दे पुत्र जगरूप सिंह सेखवा दे वल्लों फेसबुक ते जानकारी सांझी की गई है। श्रोमणी अकाली दल दे नाल जुड़े हुए से साबका मंत्री से उन्हां दी सरकार वेले प्रकाश सिंह बादल दी सरकार वेले ये साबका मंत्री रहे ने अते हुण कुछ समय पहला ही आम आदमी पार्टी दे विच शामिल होए से ते कुछ समय तो बीमार चल रहे से ते अज उन्हां दी मौत हो चुकी है। सेवा सिंह सेखवा दे पुत्र दे वल्लों फेसबुक ते जिहड़ी जानकारी सांझी की गई है जिस ने साफ तौर पर लिखा है कि लंबे समय तो बीमार चल रहे से इस करके हुण उन्हां दा देहांत हो चुका है। सो सेवा सिंह सेखवा दी इस वेले वड्डी जिहड़ी अपडेट सांझी कर रहे हैं कि सेवा सिंह सेखवा इस दुनिया विच नहीं रहे ने, फानी संसार नूं अलविदा आख चुके ने। कुछ समय पहला आम आदमी पार्टी दे विच शामिल होए सी, आम आदमी पार्टी दे सुप्रीमो अरविंद केजरीवाल खास तौर पर पहुंचे से उन्हां नूं आम आदमी पार्टी दे विच शामिल करन दे लई। कुछ समय पहला सेखवा पिंड दे विच उन्हां दी मुलाकात हुई सी जिथे आम आदमी पार्टी वल्लों साफ तौर पर कहा जा रहा है कि वह सेवा सिंह सेखवा का हाल चाल पुछण लई पहुंच रहे ने, पर उत्थे सेवा सिंह सेखवा नूं उन्हां ने आम आदमी पार्टी दे विच शामिल कीता सी ते हुण सेवा सिंह सेखवा जिन्हां दा देहांत हो चुकिया है उस दुनिया नूं अलविदा आख चुके ने। इस वेले दी अपडेट तुहाडे नाल सांझी कर रहे हां। लंबे समय तो बीमार चल रहे सी, उन्हां दे पुत्र दे वल्लों फेसबुक ते पोस्ट पा के इस गल दी जानकारी जिहड़ी है उह सांझी कीती गई है। आम आदमी पार्टी जाण तों पहलां श्रोमणी अकाली दल संयुक्त दे नाल जुड़े हुए से, श्रोमणी अकाली दल संयुक्त दे विच सी उह शामिल सन ते हुण उन्हां ने आम आदमी पार्टी नूं ज्वाइन कर लिया सी। पहलां श्रोमणी अकाली दल दे विच साबका मंत्री रह चुके ने, रेवेन्यू डिपार्टमेंट उन्होंने कोल रह चुके है, सिक्ख्या महकमा भी उन्होंने कोल आया सी जदों श्रोमणी अकाली दल दे विच मंत्री सी। उस तो बाद उन्होंने श्रोमणी अकाली दल संयुक्त नूं ज्वाइन कर लिया सी, उस दे विच शामिल हो गए सी ते हुण आम आदमी पार्टी दे विच कुछ समय पहलां उह शामिल होए सी ते हुण जिहड़ी अपडेट उह सामने इह आ रही है कि सेवा सिंह सेखवा इस दुनिया विच नहीं रहे ने, लंबे समय तो बीमार चल रहे सी, उन्हां दी मौत हो चुकी है। उन्हां दे पुत्र दे वल्लों जिहड़ी जानकारी है उह सांझी कीती गई है फेसबुक उत्ते कहा जा रहा है कि उन्होंने मौत तो बाद हुण आम आदमी पार्टी नूं वड्डा झटका लग्गिया। आम आदमी पार्टी दे आगू जिहड़े ने उह वी समय समय ते अपनी प्रतिक्रिया दे रहे ने, उन्हां वल्लों कहा जा रहा है कि वड्डा झटका आम आदमी पार्टी नूं लग्गिया, दुख जिहड़ा कदे वी पूरा नहीं होवेगा क्योंकि जिस तरीके दे नाल उन्हां दी अचानक मौत हुई है हर एक नूं वड्डा झटका लग्गिया है। इस करके सेवा सिंह सेखवा दे पुत्र दे वल्लों ही जिहड़ी जानकारी है उह सांझी कीती गई है फेसबुक दे उत्ते। उन्होंने साफ तौर पर कहा कि लंबे समय तो बीमार चल रहे सी, इन्हों दा इलाज चल रहा सी ते हुण उन्हां दा देहांत हो चुका है। सेवा सिंह सेखवा इस दुनिया नूं अलविदा आ गए ने, इस फानी संसार नूं अलविदा कह गए ने, उन्हां दी मौत हो चुकी है। वधेरे जानकारी लैंदे हां, मेरे सहयोगी फोन लाइन ते जुड़े ने जिन्हें दिन की कारण की रहा, लंबे समय तो कह रहे से बीमार चल रहे सी, की दिक्कत की चल रही सी, इस करके अचानक जिहड़ी खबर सामने आई कि उन्हां दा देहांत हो चुकिया है। बिल्कुल श्वेता, हुणे हुणे जो दुखदाई खबर जिहड़ी आ उह अग दी तरह फैल गई है कि जिहड़े सेवा सिंह सेखवा ने उन्हां दा देहांत हो गया है। पिछले लंबे समय तो बीमार चलते पे, हुण भी वो चंडीगढ़ के एक हॉस्पिटल इलाज सर, हुण उन्होंने जिहड़ा पार्थिव शरीर आ उन्होंने जद्दी पिंड सेखवा लिया जाएगा। और इस तो इलावा गल करा तो सेवा सिंह सेखवा अकाली दल के साबका मंत्री रहे ने,
ਟੈਕਨੀਕਲ ਐਜੂਕੇਸ਼ਨ ਦੇ ਚੇਅਰਮੈਨ ਰਹੇ ਨੇ ਪੰਜਾਬ ਦੇ, ਇਸ ਤੋਂ ਇਲਾਵਾ ਐਸਜੀਪੀਸੀ ਮੈਂਬਰ ਰਹੇ ਨੇ ਜੀ, ਪਰ ਲੰਬਾ ਸਮਾਂ ਉਹਨਾਂ ਨੇ ਅਕਾਲੀ ਦਲ ਚ ਬਿਤਾਇਆ ਹੈ। ਉਹਨਾਂ ਦੇ ਪਿਤਾ ਵੀ ਉਜਾਗਰ ਸਿੰਘ ਸੇਖਵਾਂ ਵੀ ਜਿਹੜੇ ਨੇ ਉਹ ਅਕਾਲੀ ਦਲ ਦੇ ਵਿਧਾਇਕ ਰਹੇ ਨੇ। ਸੋ ਸ਼ਿਵਰ ਸਿੰਘ ਸੇਖਵਾਂ ਪਿਛਲੇ ਕੁਝ ਸਮਾਂ ਪਹਿਲਾਂ ਹੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸਨ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਸੇਵਾ ਸਿੰਘ ਸੇਖਵਾਂ ਦੇ ਪੁੱਤਰ ਨੇ, ਉਹਨਾਂ ਨੇ ਫੇਸਬੁੱਕ ਤੇ ਸਾਂਝੀ ਕੀਤੀ ਹੈ ਔਰ ਦੁੱਖ ਜ਼ਾਹਿਰ ਕੀਤਾ ਹੈ। ਜਿਹੜੇ ਸੇਵਾ ਸਿੰਘ ਸੇਖਵਾਂ ਨੂੰ ਚਾਰ ਵਾਲੇ ਸੀ ਉਹਨਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਸੇਵਾ ਸਿੰਘ ਸੇਖਵਾਂ ਹੁਣ ਇਸ ਦੁਨੀਆਂ ਦੇ ਵਿੱਚ ਨਹੀਂ ਰਹੇ। ਮੈਂ ਜਾਣਕਾਰੀ ਦੇ ਦੇਵਾਂ ਸ਼ਵੇਤਾ ਕਿ ਸੇਵਾ ਸਿੰਘ ਸੇਖਵਾਂ ਨੇ ਆਪਣੇ ਜੀਵਨ ਦੀ ਸ਼ੁਰੂਆਤ ਜਿਹੜੀ ਆ ਇੱਕ ਸਰਕਾਰੀ ਟੀਚਰ ਵਜੋਂ ਕੀਤੀ ਸੀ। ਪਹਿਲਾਂ ਗੌਰਮੈਂਟ ਸਕੂਲ ਦੇ ਵਿੱਚ ਸਰਕਾਰੀ ਟੀਚਰ ਸਨ, ਜਦੋਂ ਇਹਨਾਂ ਦੇ ਪਿਤਾ ਦਾ ਦੇਹਾਂਤ ਹੁੰਦਾ ਹੈ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰਵਾਉਂਦੇ ਨੇ ਔਰ ਟਿਕਟ ਦਿੰਦੇ ਨੇ, ਹਲਕਾ ਕਾਦੀਆਂ ਤੋਂ ਵਿਧਾਇਕ ਬਣਦੇ ਨੇ, ਉਸ ਤੋਂ ਬਾਅਦ ਮੰਤਰੀ ਵੀ ਬਣਦੇ ਨੇ, ਦੋ ਵਾਰ ਮੰਤਰੀ ਰਹੇ ਨੇ ਜੀ। ਸੋ ਬਾਈ ਇਲੈਕਸ਼ਨ ਵੀ ਲੜਦੇ ਨੇ ਜੀ। ਇਹਦੇ ਨਾਲ ਨਾਲ ਮੈਂ ਦੱਸ ਦਵਾਂ ਕਿ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨੇੜੇ ਸਨ ਸੇਵਾ ਸਿੰਘ ਸੇਖਵਾਂ, ਔਰ ਕਿਹਾ ਜਾਂਦਾ ਸੀ ਪ੍ਰਕਾਸ਼ ਸਿੰਘ ਬਾਦਲ ਨੇ ਕਈ ਵਾਰ ਆਪਣੀਆਂ ਸਟੇਜਾਂ ਤੋਂ ਜੀ ਸੇਵਾ ਸਿੰਘ ਸੇਖਵਾਂ ਦੀ ਤਰੀਫ ਦੇ ਵਿੱਚ ਇਹ ਗੱਲ ਕਹੀ ਸੀ ਕਿ ਸੇਵਾ ਸਿੰਘ ਸੇਖਵਾਂ ਅਕਾਲੀ ਦਲ ਦਾ ਰੋਸ਼ਨ ਦਿਮਾਗ ਨੇ। 2017 ਦੀਆਂ ਚੋਣਾਂ ਤੋਂ ਬਾਅਦ ਇੱਕਦਮ ਇਧਰ ਵਿਰੋਧ ਜਿਹੜਾ ਸਿਵਰ ਸਿੰਘ ਸੇਖਵਾਂ ਦਾ ਅਕਾਲੀ ਦਲ ਦੇ ਖਿਲਾਫ ਦੇਖਣ ਨੂੰ ਮਿਲਿਆ, ਔਰ ਇਹਨਾਂ ਨੇ ਮੰਗ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੇ ਪ੍ਰਧਾਨਗੀ ਤੋਂ ਲਾਇਆ ਜਾਵੇ, ਕਿਸੇ ਹੋਰ ਨੂੰ ਲਾਇਆ ਜਾਵੇ ਜੀ। ਸੋ ਜਦੋਂ ਇਹ ਮੰਗ ਨਹੀਂ ਪੂਰੀ ਹੁੰਦੀ ਤਾਂ ਸਿਵਰ ਸਿੰਘ ਸੇਖਵਾਂ ਬ੍ਰਹਮਪੁਰਾ ਔਰ ਹੋਰ ਜਿਹੜੇ ਢੀਂਗਸਾ ਵਰਗੇ ਸੀਨੀਅਰ ਆਗੂ ਨੇ ਅਕਾਲੀ ਦਲ ਨੂੰ ਛੱਡ ਦਿੰਦੇ ਆ, ਤਾਂ ਇਹਨਾਂ ਨੇ ਅਕਾਲੀ ਦਲ ਜਿਹੜੀ ਟਕਸਾਲੀ ਬਣਾਈ ਸੀ ਉਹ ਵੀ ਪਾਰਟੀ ਕਾਮਯਾਬ ਨਹੀਂ ਹੋਈ, ਅਕਾਲੀ ਦਲ ਡੈਮੋਕ੍ਰੇਟਿਕ ਬਣੀ। ਉਹ ਵੀ ਜਦੋਂ ਨਹੀਂ ਚੱਲੀ ਤਾਂ ਹੁਣ ਸੇਵਾ ਸਿੰਘ ਸੇਖਵਾਂ ਨੇ ਕੁਝ ਦਿਨ ਪਹਿਲਾਂ ਹੀ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹਨਾਂ ਨੂੰ ਆਪਣੇ ਘਰ ਬੁਲਾ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਜੀ। ਜੀ ਸ਼ੁਕਰੀਆ ਜਤਿਨ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਜਿਵੇਂ ਮੇਰੇ ਸਹਿਯੋਗੀ ਦੱਸ ਰਹੇ ਸੀ ਕਿ ਸੇਵਾ ਸਿੰਘ ਸੇਖਵਾਂ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਸੀ ਤੇ ਅੱਜ ਅਚਾਨਕ ਉਹਨਾਂ ਦੀ ਜਦੋਂ ਮੌਤ ਹੋਈ ਹੈ। ਇਹ ਖਬਰ ਜਿਹੜੀ ਉਹਨਾਂ ਦੇ ਪੁੱਤ ਜਗਰੂਪ ਸਿੰਘ ਸੇਖਵਾਂ ਨੇ ਫੇਸਬੁੱਕ ਤੇ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਦੇ ਪਿਤਾ ਇਸ ਦੁਨੀਆਂ ਦੇ ਵਿੱਚ ਨਹੀਂ ਰਹੇ ਨੇ। ਇਹ ਜਾਣਕਾਰੀ ਉਹਨਾਂ ਦੇ ਪੁੱਤ ਦੇ ਵੱਲੋਂ ਦਿੱਤੀ ਗਈ ਹੈ। ਸੇਵਾ ਸਿੰਘ ਸੇਖਵਾਂ ਨੇ ਪੁੱਤ ਵੱਲੋਂ ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ ਤੇ ਸ਼ੁਰੂਆਤ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਕੀਤੀ ਸੀ। ਜਿਵੇਂ ਨਿਤਿਨ ਦੱਸ ਰਹੇ ਸੀ ਕਿ ਸਰਕਾਰੀ ਅਧਿਆਪਕ ਸਨ ਸੇਵਾ ਸਿੰਘ ਸੇਖਵਾਂ, ਪਹਿਲਾਂ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਹੀ ਉਹਨਾਂ ਨੇ ਰਾਜਨੀਤੀ ਦੇ ਵਿੱਚ ਜਿਹੜਾ ਕਦਮ ਰੱਖਿਆ ਸੀ। ਹਲਕਾ ਕਾਦੀਆਂ ਤੋਂ ਹਮੇਸ਼ਾ ਉਹ ਜਿਹੜੇ ਲੜਦੇ ਆਏ ਨੇ ਚੋਣ, ਅਤੇ ਹਲਕਾ ਕਾਦੀਆਂ ਤੋਂ ਹੀ ਲੜੇ ਸੀ ਸੀਟ ਤੇ, ਉਸ ਤੋਂ ਬਾਅਦ ਜਿੱਤੇ। ਫਿਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਉਸ ਵੇਲੇ ਦੋ ਵਾਰ ਮੰਤਰੀ ਵੀ ਰਹੇ ਨੇ। ਇੱਕ ਵਾਰ ਰੈਵਨਿਊ ਡਿਪਾਰਟਮੈਂਟ ਉਹਨਾਂ ਦੇ ਕੋਲ ਰਿਹਾ ਤੇ ਦੂਸਰੀ ਵਾਰ ਉਹਨਾਂ ਦੇ ਕੋਲ ਜਿਹੜਾ ਡਿਪਾਰਟਮੈਂਟ ਸੀ ਉਹ ਸਿੱਖਿਆ ਮਹਿਕਮਾ ਰਿਹਾ। ਸੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਸਿਆਸਤ ਦੇ ਵਿੱਚ ਸਰਗਰਮ ਸਨ, ਤੇ ਉਸ ਤੋਂ ਬਾਅਦ ਜਦੋਂ ਕੁਝ ਮੰਤਰੀਆਂ ਦੇ ਨਾਲ ਇਹਨਾਂ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਛੱਡੀ ਸੀ ਕਿ ਅਕਾਲੀ ਦਲ ਦੇ ਉੱਤੇ ਇੱਕੋ ਪਰਿਵਾਰ ਦਾ ਕਬਜ਼ਾ ਜਿਹੜਾ ਹੁੰਦਾ ਜਾ ਰਿਹਾ, ਇੱਕ ਪਰਿਵਾਰ ਕਾਬਜ਼ ਹੋ ਰਿਹਾ। ਇਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਦੇ ਨਾਲ, ਰਣਜੀਤ ਸਿੰਘ ਬ੍ਰਹਮਪੁਰਾ ਦੇ ਨਾਲ ਹੀ ਜਿਹੜੇ ਸੇਵਾ ਸਿੰਘ ਸੇਖਵਾਂ ਸੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਛੱਡ ਦਿੱਤੀ ਸੀ, ਤੇ ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਜੋ ਡੈਮੋਕ੍ਰੇਟਿਕ ਪਾਰਟੀ ਵੀ ਨਹੀਂ ਬਲੀ ਚੱਲੀ, ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਉਸ ਦੇ ਵਿੱਚ ਤਾਂ ਕੁਝ ਜ਼ਿਆਦਾ ਨਹੀਂ, ਉਹ ਪਾਰਟੀ ਵੀ ਨਹੀਂ ਚੱਲ ਪਾਈ। ਫਿਰ ਜਦੋਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਵਿੱਚ ਉਹ ਆਉਂਦੇ ਨੇ ਤਾਂ ਉਸ ਤੋਂ ਬਾਅਦ ਫਿਰ ਅਚਾਨਕ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਿਲ ਹੋ ਜਾਂਦੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਪਹੁੰਚਦੇ ਨੇ ਉਹਨਾਂ ਨੂੰ ਸ਼ਾਮਿਲ ਕਰਨ ਦੇ ਲਈ। ਪਹਿਲਾਂ ਕਿਹਾ ਤਾਂ ਇਹ ਜਾ ਰਿਹਾ ਸੀ ਉਸ ਵੇਲੇ ਕਿ ਅਰਵਿੰਦ ਕੇਜਰੀਵਾਲ ਹਾਲ ਚਾਲ ਜਾਣਨ ਲਈ ਪਹੁੰਚੇ ਨੇ ਸੇਵਾ ਸਿੰਘ ਸੇਖਵਾਂ ਦਾ, ਕਿਉਂਕਿ ਉਹ ਬਿਮਾਰ ਰਹਿ ਰਹੇ ਨੇ। ਪਰ ਉਸੇ ਮੌਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸੇਵਾ ਸਿੰਘ ਸੇਖਵਾਂ ਨੂੰ ਸ਼ਾਮਿਲ ਕਰਵਾ ਲਿਆ ਸੀ ਆਮ ਆਦਮੀ ਪਾਰਟੀ ਦੇ ਵਿੱਚ। ਸੇਵਾ ਸਿੰਘ ਸੇਖਵਾਂ ਨੇ ਵੀ ਕਿਹਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਮਿਲ ਕੇ ਕੰਮ ਕਰਾਂਗੇ, ਪੰਜਾਬ ਵਾਸਤੇ ਇੱਕ ਨਵੀਂ ਉਡੀਕ ਤੇ ਨਵੀਂ ਉਮੀਦ ਲੈ ਕੇ ਆਏ ਨੇ ਅਰਵਿੰਦ ਕੇਜਰੀਵਾਲ, ਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਾਂਗੇ। ਤੇ ਅਰਵਿੰਦ ਕੇਜਰੀਵਾਲ ਨੇ ਵੀ ਉਸ ਵੇਲੇ ਬਿਆਨ ਦਿੱਤਾ ਸੀ ਕਿ ਸੇਵਾ ਸਿੰਘ ਸੇਖਵਾਂ ਸਾਨੂੰ ਇੱਕ ਮਜ਼ਬੂਤ ਪਕੜ ਦੇਣ ਵਾਲੇ ਨੇ, ਸਾਨੂੰ ਇੱਕ ਵੱਡਿਆਂ ਦਾ ਜਿਹੜਾ ਆਸ਼ੀਰਵਾਦ ਮਿਲਿਆ, ਇਸ ਕਰਕੇ ਅਸੀਂ ਸਾਰੇ ਬਹੁਤ ਖੁਸ਼ ਹਾਂ। ਉਸ ਵੇਲੇ ਜਿਹੜੀ ਵੀਡੀਓ ਸੀ ਉਹ ਵੀ ਸਾਹਮਣੇ ਆਈ ਸੀ, ਬਿਆਨ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਹਾਲਾਂਕਿ ਉਸ ਵੇਲੇ ਸੀਐਮ ਚਿਹਰੇ ਦਾ ਅਨਾਊਂਸਮੈਂਟ ਅਰਵਿੰਦ ਕੇਜਰੀਵਾਲ ਨਹੀਂ ਸੀ ਕੀਤੀ, ਪਰ ਇਹ ਜ਼ਰੂਰ ਕਿਹਾ ਸੀ ਕਿ ਸਿੱਖ ਚਿਹਰਾ ਸੀਐਮ ਹੋ ਸੀ,
ਜਿਹੜਾ ਸਿੱਖ ਚਿਹਰਾ ਉਹ ਹੀ ਸੀਐਮ ਬਣੇਗਾ। ਸੋ ਉਸ ਵੇਲੇ ਤੋਂ ਹੀ ਸਭ ਕੁਝ ਚੱਲਦਾ ਆ ਰਿਹਾ ਹੈ ਤੇ ਸੇਵਾ ਸਿੰਘ ਸੇਖਵਾਂ ਜੋ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਚੁੱਕੇ ਸੀ ਤੇ ਹੁਣ ਅਚਾਨਕ ਉਹਨਾਂ ਦੀ ਮੌਤ ਹੋਈ ਹੈ। ਚੰਡੀਗੜ੍ਹ ਦੇ ਵਿੱਚ ਇਲਾਜ ਕਰਵਾ ਰਹੇ ਸੀ, ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਉਹਨਾਂ ਦੇ ਪੁੱਤ ਦੇ ਵੱਲੋਂ ਫੇਸਬੁੱਕ ਤੇ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੀ ਵੀ ਨਿਤਿਨ ਦੱਸ ਰਹੇ ਸੀ ਕਿ ਚੰਡੀਗੜ੍ਹ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਸੀ ਸੇਵਾ ਸਿੰਘ ਸੇਖਵਾਂ ਦਾ, ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਅਚਾਨਕ ਅੱਜ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਹੁਣ ਜਿਵੇਂ ਜਿਵੇਂ ਖਬਰ ਅੱਗੇ ਪਹੁੰਚ ਰਹੀ ਹੈ ਉਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਉਣੀ ਸ਼ੁਰੂ ਹੋ ਚੁੱਕੀ ਹੈ। ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਉਹਨਾਂ ਦੇ ਵੱਲੋਂ ਵੀ ਇਸ ਪੂਰੇ ਮਸਲੇ ਤੋਂ ਬਾਅਦ ਜਿਹੜੀ ਹੈ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ ਕਿ ਜਿਵੇਂ ਸੇਵਾ ਸਿੰਘ ਸੇਖਵਾਂ ਦੀ ਅਚਾਨਕ ਮੌਤ ਹੋਈ ਹੈ ਉਸ ਤੋਂ ਬਾਅਦ ਬਹੁਤ ਵੱਡਾ ਜਿਹੜਾ ਦੁੱਖ, ਬਹੁਤ ਦੁਖਦਾਈ ਖਬਰ ਜਿਹੜੀ ਸਾਹਮਣੇ ਆਈ ਹੈ ਤੇ ਵੱਡਾ ਝਟਕਾ ਲੱਗਿਆ ਆਮ ਆਦਮੀ ਪਾਰਟੀ ਨੂੰ ਵੀ। ਕੀ ਕੁਝ ਕਹਿ ਰਹੇ ਨੇ ਹਰਪਾਲ ਚੀਮਾ, ਆਓ ਇੱਕ ਵਾਰ ਸੁਣ ਲੈਂਦੇ ਹਾਂ। ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਨੇ, ਚੀਮਾ ਸਾਹਿਬ ਸੇਵਾ ਸਿੰਘ ਸੇਖਵਾਂ ਵੱਡਾ ਨਾਮ ਰੁਖਸਤ ਹੋ ਗਏ ਨੇ ਜਹਾਨ ਤੋਂ, ਤੁਹਾਡੀ ਪਾਰਟੀ ਦੇ ਵਿੱਚ ਹਾਲੀ ਦੇ ਵਿੱਚ ਸ਼ਾਮਿਲ ਹੋਏ ਸੀ, ਵੱਡਾ ਵਲ ਮਿਲਿਆ ਸੀਗਾ, ਕਿ ਇਸ ਨਜ਼ਰੀ ਨਾਲ ਦੇਖਦੇ ਹੋ? ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਬੜੇ ਅੱਛੇ ਪੋਲੀਟੀਸ਼ੀਅਨ ਸੀ, ਬੜਾ ਲੰਬਾ ਅਰਸਾ ਉਹਨਾਂ ਨੇ ਪੰਜਾਬ ਦੀ ਸੇਵਾ ਕੀਤੀ ਆ, ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਆ। ਬੜਾ ਵਿਦਾਕ ਸ਼ਖਸੀਅਤ ਸੀ, ਜਿਹਨਾਂ ਦੇ ਅੱਜ ਦਿਹਾਂਤ ਦੇ ਕਾਰਨ ਮੈਂ ਸਮਝਦਾ ਜਿੱਥੇ ਪਾਰਟੀ ਨੂੰ ਘਾਟਾ ਪਿਆ ਉੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਇੱਕ ਵਾਰ ਫਿਰ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਔਰ ਇੱਕ ਅੱਛਾ ਵਿਅਕਤੀ ਜਿਹੜਾ ਉਹ ਪੰਜਾਬ ਤੋਂ ਚਲਿਆ ਗਿਆ, ਪੰਜਾਬ ਦੇ ਸੇਵਾ ਦੇ ਵਿੱਚ ਚਲਿਆ ਗਿਆ, ਇਹਦੇ ਨਾਲ ਬਹੁਤ ਵੱਡਾ ਘਾਟਾ ਸਮਾਜ ਨੂੰ ਪਿਆ ਔਰ ਪਰਿਵਾਰ ਨੂੰ ਪਿਆ ਔਰ ਪੰਜਾਬ ਨੂੰ ਪਿਆ। ਕਿਉਂਕਿ ਹਾਲੀ ਦੇ ਵਿੱਚ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ, ਵੱਡਾ ਬਲ ਮਿਲਿਆ ਸੀ ਤੁਹਾਡੀ ਪਾਰਟੀ ਨੂੰ, ਲੱਗਦਾ ਕਿ ਬੜਾ ਮੰਦਭਾਗੀ ਘਟਨਾ ਹੈ ਵੀ ਇਸ ਤਰ੍ਹਾਂ ਇੱਕਦਮ ਚਲੇ ਜਾਣਾ? ਦੇਖੋ, ਹਰ ਮਨੁੱਖ ਜੋ ਮਨੁੱਖ ਇਸ ਪਰਮਾਤਮਾ ਨੇ ਧਰਤੀ ਤੇ ਭੇਜਿਆ ਗਾ ਉਹਦਾ ਜਾਣਾ ਤੈਅ ਆ। ਬਿਲਕੁਲ, ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇਗੀਆਂ ਉਹ ਹਮੇਸ਼ਾ ਯਾਦ ਰਹਿਣਗੀਆਂ ਉਹਨਾਂ ਦੀਆਂ, ਕਿਉਂਕਿ ਉਹਨਾਂ ਦਾ ਪਰਿਵਾਰ ਵੀ ਲਗਾਤਾਰ ਇਸੇ ਸਮਾਜ ਸੇਵਾ ਦੇ ਵਿੱਚ ਲੱਗਿਆ ਹੈਗਾ, ਰਾਜਨੀਤਿਕ ਖੇਤਰ ਦੇ ਵਿੱਚ ਉਸ ਪੁੱਤਰ ਦੀ। ਸੋ ਅਸੀਂ ਉਹਨਾਂ ਦਾ ਇੱਕ ਵਾਰ ਫਿਰ ਸੰਵੇਦਨਾ ਪ੍ਰਗਟ ਕਰਦੇ ਹਾਂ। ਧੰਨਵਾਦ ਜੀ। ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਨੇ।